ਠੀਕ ਹੋ ਗਿਆ। ਦਾਣਾ ਦੇਖ ਲਓ, ਦਾਣਾ ਦਿਖਾਓ, ਮਕਈ ਬਾਜਰਾ ਸਾਰਾ ਕੁਛ ਪਿਆ, ਜਿਸ ਤੋਂ ਲੋਕ ਡਰਦੇ ਨੇ ਕਿ ਮਕਈ ਨਹੀਂ ਪਾਣੀ ਚਾਹੀਦੀ ਸਰਦੀ 'ਚ, ਬਾਜਰਾ ਨਹੀਂ ਪਾਉਣਾ ਚਾਹੀਦਾ, ਇਹ ਉਹਦੇ 'ਚ ਸਾਰਾ ਕੁਛ ਅਵੇਲੇਬਲ ਹੈ। ਠੀਕ ਹੋ ਗਿਆ, ਅੱਗੇ ਚਲੋ। ਬਸ ਬਸ, ਔਰ ਇਹ ਬਿੱਠ ਹਾਲੇ ਵੀ ਦਿਖਾਓ ਜੀ, ਜ਼ਰਾ ਕਲੋਜ਼ ਕਰੋ ਬਿੱਠ, ਏਡੀ ਬਿੱਠ ਜਿਹੜੀ ਹੈ, ਵਜ੍ਹਾ ਨਾ ਜੀ ਨਾ ਇਸ ਕਮੈਂਟਸ ਤੋਂ ਉੱਤੇ ਰੱਖੋ, ਇੱਥੇ ਕਮੈਂਟਸ ਥੱਲੇ ਰਹਿਣ, ਦੇਖੋ ਨਾ ਬਿੱਠ ਦਾ ਸਾਈਜ਼ ਕੀ ਹੈ, ਮਤਲਬ ਇਹ ਕਿ ਕਬੂਤਰ ਫਿੱਟ ਨੇ, ਬਿੱਠ ਤੋਂ ਅੰਦਾਜ਼ਾ ਹੁੰਦਾ, ਕਾਰੀਗਰ ਜਿਹੜੇ ਬੰਦੇ ਨੇ ਉਹ ਖੁੱਡੇ 'ਚ ਵੜ ਕੇ ਕਬੂਤਰਾਂ ਦੀ ਸ਼ਕਲ ਘੱਟ ਦੇਖਦੇ ਨੇ ਔਰ ਬਿੱਠ ਵੱਲ ਜ਼ਿਆਦਾ ਦੇਖਦੇ ਨੇ ਕਿ ਖੁੱਡੇ ਨੂੰ ਬਿੱਠ। ਰਹਿਣ ਭਾਈ ਖਾਨੇ ਸਾਰੇ ਬੰਦ ਨੇ, ਇਸ ਕਰਕੇ ਅੰਦਰ ਦਾ ਜਿਹੜਾ ਨਾ ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਠੀਕ ਹੈ, ਬੱਚੇ ਦਿਖਾ ਦਿਓ ਬਸ ਦੂਰੋਂ। ਮਾਸ਼ਾਅੱਲਾ, ਲਾਈਟ ਆਨ ਕਰ ਲਓ ਬੇਸ਼ੱਕ ਇਹਦੇ ਅੰਦਰ ਹੀ। ਠੀਕ ਹੈ, ਬੱਚੇ ਨਿਕਲੇ ਨੇ, ਬਹੁਤ ਆਲਾ ਸੈਟਿੰਗ ਹੈ ਜੀ, ਬੱਚਿਆਂ ਦੇ ਉੱਤੇ ਵਾਲ ਵੀ ਨਹੀਂ ਆਏ ਤੇ ਕੋਈ ਤਿਆਰ ਵੀ ਇਹਦੇ ਦਿਖਾਓ ਜੀ, ਇਹ ਦਿਖਾਓ। ਹਾਂਜੀ, ਇਹ ਦੇਖ ਲਓ ਬੱਚੇ ਨਿਕਲੇ, ਇਸ ਬੰਨੇ ਆਪ ਸਾਹਿਬ ਦਾ ਜੁੜੇ ਲਾਉਣ ਦਾ ਤਰੀਕਾ ਵੀ ਸਮਝ ਆ ਜਾਏਗਾ, ਪੁੱਛ ਕੇ ਅਸੀਂ ਮਰ ਗਏ, ਸਾਨੂੰ ਨਹੀਂ ਦੱਸਿਆ, ਅੱਜ ਕਾਬੂ ਆ ਗਏ, ਉੱਤੋਂ ਆ ਵੀ ਲਾਈ ਵੀ ਗਏ। ਇੱਧਰ ਵੀ ਦੇਖ ਲਓ, ਮਾਸ਼ਾਅੱਲਾ ਕਬੂਤਰ ਨੂੰ 77 ਨੰਬਰ ਨਹੀਂ ਜੇ ਪਿਆ ਹੋਇਆ। ਠੀਕ ਹੈ, ਲਓ ਸਰ, ਇਹ ਦੇਖੋ ਕਬੂਤਰ ਦੀ ਅੱਖ ਦਾ ਜਿਹੜਾ ਨਾ ਉਹ ਨੂਰ ਦੇਖੋ ਕਿੱਥੇ ਹੈ, ਇਹਨਾਂ ਕਬੂਤਰਾਂ ਨੂੰ ਕੁਦਰਤੀ ਜਿਹੜਾ ਨਾ ਉਹ ਅੱਲਾਹ ਤਾਲਾ ਦੀ ਤਰਫੋਂ ਹੀ ਉਹ ਬੈਠਣ ਦੀ ਸਲਾਹੀਅਤ ਹੈ ਹਨੇਰੇ ਦੇ ਵਿੱਚ। ਔਰ ਤੁਹਾਨੂੰ ਕੁੰਦਾ ਵੀ ਦਿਖਾਵਾਂ, ਕਿਆ ਬਾਤ ਹੈ ਅਫਸਰ, ਸਭ ਤੋਂ ਵੱਡੀ ਗੱਲ ਇਹਦਾ ਸਾਈਜ਼, ਇੱਕ ਗਿੱਠ 4 ਤੇ 1 5 ਉਂਗਲਾਂ, ਪੂਰਾ ਜੀਠੀ ਕਬੂਤਰ ਹੈ। ਹਫਸਾ ਕੀ ਰਿਜ਼ਲਟ ਹੈ ਇਹਦਾ? ਮਾਸ਼ਾਅੱਲਾ ਰਹਿਣ ਭਾਈ, ਇਹ ਤੁਹਾਨੂੰ ਤੁਸੀਂ ਦੇਖ ਰਹੇ ਹੋ, ਤੁਸੀਂ ਸਾਰੀ ਦੁਨੀਆ ਦੇ ਕਬੂਤਰ ਦੇਖਦੇ ਹੋ, ਤੁਹਾਨੂੰ ਪਤਾ ਹੋਣਾ। ਬਿਲਕੁਲ, ਬਹੁਤ ਅੱਛਾ ਕਬੂਤਰ ਹੈ ਔਰ ਜਵਾਬ ਨਹੀਂ ਇਹਦੇ ਜਿਸਮ ਦਾ। ਟਿੱਕੀ ਅਸੀਂ ਇੱਕ ਲਗਾਈ ਹੈ, ਇਹਦੇ ਨਾਲ ਮੱਛਰ ਜਿਹੜਾ ਨਾ, ਇਹ ਵੀ ਦਿਖਾਓ, ਮੱਛਰ ਜਿਹੜਾ ਨਾ ਖੁੱਡੇ 'ਚ ਨਹੀਂ ਆਉਂਦਾ, ਮਤਲਬ ਮੱਛਰਾਂ ਦਾ ਸਭ ਤੋਂ ਅੱਛਾ ਬਚਾਓ ਹੈ। ਔਰ ਇਹਦੇ ਨਾਲ ਬੱਚੇ ਦੇਖ ਲਓ ਤੁਸੀਂ ਸਾਰੇ ਕਿ ਉੱਪਰ ਬੈਠੇ ਨੇ, ਕਿਸੇ ਦਾ ਕੋਈ ਦਾਣਾ ਨਹੀਂ ਨਿਕਲਿਆ ਹੋਇਆ, ਬਿਲਕੁਲ ਸਾਰੇ ਬਿਲਕੁਲ ਸੇਫ ਐਂਡ ਸਾਊਂਡ। ਲਓ ਜੀ, ਇਹ ਕਬੂਤਰ ਅਫਸਾ ਨੇ ਦਿਖਾਇਆ ਜੇ, ਜਿਹਦੇ 20 ਦੇ 20 ਪਰ ਚੰਗੇ ਨੇ, ਔਰ ਇਹਦਾ ਅੱਖ ਦਾ ਨੂਰ ਦਾ ਸਟਾਈਲ ਵੀ ਦੇਖ ਲਓ, ਦੂਸਰੇ ਕਬੂਤਰ ਤਰ੍ਹਾਂ ਉਹੀ ਹੈ। ਅੱਛਾ ਜੀ, ਉੱਧਰ ਪਿੱਛੇ ਆਓ, ਇਹਦੇ ਨਾਲ ਇੱਧਰ ਕਾਹਦੇ, ਇੱਧਰ ਹੀ ਆ ਜਾਓ, ਦੋਨੋਂ ਇਕੱਠੇ ਆ ਜਾਓ, ਪਹਿਲੇ ਤੁਸੀਂ ਖੜੋ, ਠੰਡਾ ਠੀਕ ਹੋ ਗਿਆ, ਕਲੋਜ਼ ਕਰੋ ਭਾਈ ਜ਼ਰਾ, ਥੋੜ੍ਹਾ ਜਿਹਾ ਬਾਹਰ। ਹਾਂ ਸਰ, ਇਸ ਬਰੀਡ ਦਾ ਕੀ ਨਾਮ ਹੈ? ਇਹ ਥੰਡਰ ਬਰੀਡ ਹੈ ਜੈਨ ਭਾਈ। ਲਓ ਜੀ, ਇਹ ਉਹ ਕਬੂਤਰ ਨੇ ਜਿਹੜੇ ਕਿ, ਲੇਕਿਨ ਇਹ ਫੈਸਲਾਬਾਦ ਦੇ ਜਿਹੜੇ ਮਸ਼ਹੂਰ ਮਰੂਫ ਜੌਂਸਰ ਹੈ ਜੀ। ਲਓ ਜੀ, ਇਹ ਦੋਸਤਾਂ ਨੂੰ ਮੈਂ ਕਹਾਂਗਾ ਇਹਦਾ ਸਕਰੀਨਸ਼ਾਟ ਲਵੋ, ਖੁਦ ਵੀ ਆਪਣੇ ਕੋਲ ਸੇਵ ਰੱਖੋ ਤੇ ਮੈਨੂੰ ਵੀ ਦਿਓ। ਕਬੂਤਰ ਸਭ ਤੋਂ ਨੀਚੇ ਬਾਹਰ
ਤੁਸੀਂ ਭਾਵੇਂ ਮੋਬਾਈਲ ਆਪਣਾ ਫਿਕਸ ਰੱਖਣਾ ਮੈਂ ਖੁਦ ਹੀ ਨਾ ਇਹਨੂੰ ਕਲੋਜ਼ ਕਰੋ ਜ਼ਰਾ ਸਟੋਰ ਕਰੋ ਕਲੋਜ਼ ਸਰ ਹਾਫਿਜ਼ ਸਾਹਿਬ ਮਾਸ਼ਾਅੱਲਾ ਬੰਦੇ ਹੀ ਕਲਾਸ ਦੇ ਨੇ ਅਤੇ ਫਿਰ ਔਰ ਬਾਹਰ ਬੰਦੇ ਨੇ ਜਿਹੜੇ ਫੈਸਲਾਬਾਦ ਦੇ ਵਿੱਚ ਇੰਨੀ ਦਲੇਰੀ ਨਾਲ ਪੰਜਾਬ ਕੱਪ 'ਚ ਸ਼ਾਮਿਲ ਹੁੰਦੇ ਨੇ ਅਤੇ ਕੋਈ ਬੰਦਾ ਪੰਜਾਬ ਕੱਪ ਉਡਾਇਆ ਹਾਫਿਜ਼ ਸਾਹਿਬ ਨੂੰ ਸਿਰਫ ਫੋਨ ਕਰਿਆ ਹਾਫਿਜ਼ ਸਾਹਿਬ ਕਹਿੰਦੇ ਓਕੇ ਆ ਬਿਲਕੁਲ ਜੀ ਬਿਲਕੁਲ ਅਤੇ ਇੱਥੇ ਕਈ ਐਸੇ ਵੀ ਸਾਡੇ ਦੋਸਤ ਹੁੰਦੇ ਨੇ ਕਿ ਆਪਣੇ ਸ਼ਹਿਰ 'ਚ ਰਲਣ ਲੱਗਿਆ ਇਨਵੈਸਟੀਗੇਟ ਪੂਰੀ ਕਰਦੇ ਨੇ ਲੇਕਿਨ ਹਾਫਿਜ਼ ਸਾਹਿਬ ਬੜੇ ਇਸ ਗੱਲੋਂ ਦਲੇਰ ਆਦਮੀ ਨੇ ਮਾਸ਼ਾਅੱਲਾ ਰੈਂਪੀ ਇਹ ਮੇਰਾ ਬੜਾ ਹੀ ਪਿਆਰ ਵਾਲਾ ਪਰਿੰਦਾ ਜਿਹੜਾ ਤੁਸੀਂ ਹੱਥ 'ਚ ਪਕੜਿਆ ਠੀਕ ਹੈ ਇਹਦੇ ਕਾਫੀ ਸਾਰੀ ਮੇਰੇ ਕੋਲ ਨਾ ਬਰੀਡ ਹੈ ਜੀ ਮਾਸ਼ਾਅੱਲਾ ਇਹਦੇ ਕੋਈ ਨਾ ਕੋਈ ਇਹਦਾ ਪੁੱਤ ਧੀ ਕੋਈ ਨਾ ਕੋਈ ਇਹਦਾ ਜਿਹੜਾ ਨਾ ਕੱਪ 'ਚ ਬਾਜ਼ੀਆਂ 'ਚ ਆਉਂਦਾ ਹੀ ਆਉਂਦਾ ਮਾਸ਼ਾਅੱਲਾ ਇਹਨੂੰ ਛੱਡ ਕੇ ਵੀ ਦਿਖਾਈਏ ਛੱਡ ਕੇ ਦਿਖਾਓ ਇਹ ਤਾਂ ਦੇਖਣ ਵਾਲਾ ਲਿਆਓ ਸਰ ਮੈਂ ਇਹਨੂੰ ਜ਼ਰਾ ਦਿਖਾਵਾਂ ਇਹਦਾ ਨਾਮ ਹੈ ਜੀ ਅਫ ਸਾਹਿਬ ਨੇ ਕੀਤਾ ਹੋਇਆ ਕਸ ਵਾਲਾ ਕੋਈ ਨਹੀਂ ਦਿਖਾ ਲੈ ਆ ਗਿਆ ਸ਼ੇਰ ਸਾਹਿਬ ਨਾਲ ਵੀ ਕਬੂਤਰ ਥੰਡਰ ਖੜਾ ਜੀ ਹਫ ਸਾਹਿਬ ਦੀ ਥੰਡਰ ਬਰੀਡ ਹੈ ਬਹੁਤ ਸ਼ਾਨਦਾਰ ਫਜ਼ੀਕ ਦੇ ਮਾਲਕ ਕਬੂਤਰ ਬਣਾਏ ਮਾਸ਼ਾਅੱਲਾ ਹਫ ਸਾਹਿਬ ਤੁਹਾਨੂੰ ਕਬੂਤਰਾਂ ਦੀ ਪਹਿਚਾਣ ਕਿਸ ਬੰਦੇ ਨੇ ਦੱਸੀ ਇੰਨੇ ਸ਼ਾਰਟ ਟਾਈਮ ਜੀ ਤੁਸੀਂ ਇੰਨੇ ਅੱਛੇ ਕਬੂਤਰ ਬਣਾ ਲਏ ਸਰ ਇਹ ਮੈਂ ਜਿਹੜਾ ਨਾ ਸਾਰਾ ਕ੍ਰੈਡਿਟ ਦੇਵਾਂਗਾ ਮੇਰੇ ਉਸਤਾਦ ਪ੍ਰੋਫੈਸਰ ਗੁਰਜੀਤ ਸਾਹਿਬ ਮਾਸ਼ਾਅੱਲਾ ਅੱਛਾ ਜੀ ਅਤੇ ਉਹਨਾਂ ਨੇ ਐਸੀ ਐਸੀਆਂ ਮੈਨੂੰ ਚੀਜ਼ਾਂ ਕਬੂਤਰਾਂ ਦੇ ਮੁਤਲਕ ਦੱਸੀਆਂ ਨੇ ਉਹਨਾਂ ਨੂੰ ਉਡਾਉਣ ਦੇ ਮੁਤਲਕ ਔਰ ਉਹਨਾਂ ਨੂੰ ਮਤਲਬ ਉਹਨਾਂ ਦੀ ਬਰੀਡ ਕੁਆਲਿਟੀ ਜੀ ਅਗਰ ਸ਼ਾਇਦ ਮੈਂ ਇੰਨੀ ਲਾਈਫ ਹੋਰ ਗੁਜ਼ਾਰ ਲੈਂਦਾ ਤਾਂ ਮੈਨੂੰ ਨਾ ਪਤਾ ਲੱਗਦੀ ਇਸ ਤਰ੍ਹਾਂ ਹੀ ਇਹ ਉਹਨਾਂ ਦੀਆਂ ਦੱਸੀਆਂ ਚੀਜ਼ਾਂ ਨੇ ਔਰ ਉਹਨਾਂ ਦੇ ਜ਼ਿਆਦਾਤਰ ਪਰਿੰਦੇ ਮੇਰੇ ਕੋਲ ਉਹਨਾਂ ਦੇ ਦਿੱਤੇ ਹੋਏ ਠੀਕ ਹੋ ਗਏ ਤੇ ਉਹਦੇ ਨਾਲ ਜਿਹੜਾ ਨਾ ਅੱਛਾ ਸਰ ਇਹ ਬੜੀ ਅੱਛੀ ਇਹ ਜਿਹੜਾ ਕਬੂਤਰ ਤੁਹਾਨੂੰ ਦਿਖਾ ਰਿਹਾ ਸੀ ਮੈਂ ਕਸ ਵਾਲਾ ਉਹਦੀ ਧੀ ਹੈ ਵਧੀਆ ਕਸ ਵਾਲੇ ਦੀ ਧੀ ਹੈ ਬਈ ਬਹੁਤ ਆਲਾ ਸਾਰੇ ਪਰ ਚੰਗੇ ਲੱਗੇ ਚੈਂਪੀਅਨ ਕਲੋਜ਼ ਕਰੋ ਆਪ ਸਭ ਹੱਥ ਨਾਲ ਤੋਂ ਸਕਰੀਨ ਤੋਂ ਕਲੋਜ਼ ਕਾਲਾ ਰਿੰਗ ਦੇਖ ਰਹੇ ਹੋ ਜ਼ੈਨ ਭਾਈ ਹੋਰ ਕਲੋਜ਼ ਕਰੋ ਹੋਰ ਕਰ ਲਓ ਸਿਆਲਕੋਟੀ ਕਬੂਤਰਾਂ ਦੀ ਨਿਸ਼ਾਨੀ ਜ਼ਿੰਦਾਬਾਦ ਜ਼ੈਨ ਭਾਈ ਮਾਸ਼ਾਅੱਲਾ 2 ਲੱਖ ਵਾਲਾ ਮੋਬਾਈਲ ਰੱਖਿਆ ਫੋਟੋ ਕਹਿਣ ਚੰਗੀ ਨਾ ਆਵੇ ਤੁਸੀਂ ਲੈ ਕੇ ਦਿੱਤਾ ਹੁਣ ਕਰੀ ਜੋ ਮਰਜ਼ੀ ਜੀ ਆਪ ਸਾਹਿਬ ਨੇ ਲੈ ਕੇ ਦਿੱਤਾ ਜੀ ਫੋਨ ਮੈਨੂੰ ਹਾਂ ਪਾ ਦਿਓ ਮੇਰੇ ਤੇ ਸਾਰਾ ਕੇਸ ਤੇ ਮਾਸ਼ਾਅੱਲਾ ਹੋਰ ਇਹ ਜਿਹੜੇ 3 ਪਰ ਲੱਗੇ ਨਾ 1-2-3 ਲੱਖ ਰੁਪਏ ਦਾ ਪਰ ਲੱਗਾ ਕਬੂਤਰੀਆਂ ਹੋਰ ਉਹਨਾਂ ਦੀ ਸ਼ੇਪ ਦੇਖੋ ਮਤਲਬ ਇਹ 2 ਪਰਾਂ ਦਾ ਮੋਬਾਈਲ ਹੈ ਜੇ ਕਹਿੰਦੇ ਤਾਂ ਮੈਂ ਲਾ ਲਵਾਂ ਮੋਬਾਈਲ ਤੁਸੀਂ ਰੱਖ ਲਓ ਮੈਨੂੰ ਲਾ ਕੇ ਦੇ ਦਿਓ ਮਾਸ਼ਾਅੱਲਾ ਇਹ ਖਾਣੇ ਦੀ ਛੱਡੋ ਜੀ ਬਾਹਰ ਛੱਡ ਆਇਆ ਜੀ ਔਰ ਦੇਖੋ ਜੀ ਦੋਸਤੋ ਜਿੰਨੀਆਂ ਗੱਲਾਂ ਆਪ ਸਾਹਿਬ ਨੇ ਕੀਤੀਆਂ ਨੇ ਉਹ ਗੱਲਾਂ ਸਾਰੀਆਂ ਤੁਹਾਨੂੰ ਇਸ ਕਬੂਤਰੀ 'ਚ ਨਜ਼ਰ ਆ ਰਹੀਆਂ ਇਹਦਾ ਫੋਟਾ ਦੇਖ ਰਹੇ ਹੋ ਇਹ ਕੋਟੇ ਦੀ ਮੋਟਾਈ ਲੰਬਾਈ ਚੌੜਾਈ ਦੇਖ ਰਹੇ ਹੋ ਸਾਈਜ਼ ਦੇਖ ਰਹੇ ਹੋ ਮਾਸ਼ਾਅੱਲਾ ਕਿੰਨਾ ਰੱਜ ਕੇ ਉਹਨੇ ਖਾਧਾ ਔਰ ਯਕੀਨ ਕਰੋ ਕਿ ਪੈਰ ਮੈਂ ਯਕੀਨ ਹੱਥ 'ਚ ਫੜੇ ਨੇ ਕੋਈ ਠੰਡੇ ਯੱਖ ਪੈਰ ਨੇ ਬਿਲਕੁਲ ਨਿੱਘੇ ਪੈਰ ਨੇ ਮਾਸ਼ਾਅੱਲਾ ਜ਼ਬਰਦਸਤ ਜੀ ਇਰਫਾਨ ਸਾਹਿਬ
ਹੈ ਕਿਹੜਾ ਇਹਦੇ ਬਈ ਫਕੀਰ ਗੁਲ 100 ਨੰਬਰ ਕੋਈ ਸ਼ੱਕ ਨਹੀਂ ਇਹਦਾ ਵੀ 100 ਨੰਬਰ ਹੈ ਹਾਂ ਸਰ ਫਿਰ ਇਹਦੇ ਵੀ ਅੰਦਰਲੇ ਤਿੰਨ ਪਰ ਦਿਖਾਓ ਚਾਂਦ ਬਾਈ ਆ ਰਿਹਾ ਤੁਹਾਨੂੰ ਵੀ ਦੇਖੋ ਕੈਸੇ ਕੱਟ ਲੱਗੇ ਪਰਾਂ ਨੂੰ ਇਹ ਕਿਹੜਾ ਕਬੂਤਰ ਆ ਸਰ ਇਹ ਫਕੀਰ ਗੁਲ ਕਲੋਜ਼ ਕਰੋ ਜ਼ਰਾ ਫਿਰ ਇਹਦੀ ਅੱਖ ਜ਼ਰਾ ਪੂਰੀ ਦਿਖਾਓ ਸਰ ਜੀ ਇੱਧਰ ਆਓ ਇਹ ਪ੍ਰੋਫੈਸਰ ਸਾਹਿਬ ਵਾਲੇ ਪਰਿੰਦੇ ਨੇ ਜਿਹੜੇ ਉਹਨਾਂ ਨੇ ਮੈਨੂੰ ਦਿੱਤੇ ਨੇ ਔਰ ਇਹਨਾਂ ਦੀ ਹੋਰ ਕਰੋ ਜੀ ਆਊਟ ਕਲਾਸ ਇਹਨਾਂ ਦੀ ਪਰਫਾਰਮੈਂਸ ਕਰੋ ਕਰੋ ਕਲੋਜ਼ ਕਰੋ ਜ਼ੈਨ ਭਾਈ ਦਾ ਮੋਬਾਈਲ 'ਚੋਂ ਆਈ ਕਲੀਅਰ ਪਿਛਲ ਅਸੀਂ ਮੋਬਾਈਲ 'ਚੋਂ ਬਣਾ ਰਹੇ ਹਾਂ ਆਪ ਸਭ ਜ਼ੂਮ ਕਰ ਰਹੇ ਨੇ ਤੁਸੀਂ ਪਿੱਛੋਂ ਬਣਾ ਰਹੇ ਫਾਨ 52 ਨੰਬਰ ਵੀ ਪਕੜਿਓ ਇਹਦਾ ਵਾਲਦ 52 ਹਾਂ ਉੱਧਰ ਆ 52 ਨੰਬਰ ਖਾਨੇ 'ਚ ਬਈ ਬਹੁਤ ਅਲਾ ਬਗਲਾਂ ਦਾ ਹੀ ਜੋੜ ਨਹੀਂ ਹੈ ਦੇਖੋ ਤਾਂ ਇੱਥੋਂ ਬਗਲ ਦੀ ਹਾਈਟ ਕਿੰਨੀ ਹੈ ਇੱਥੋਂ ਬਗਲ ਦੀ ਹਾਈਟ ਦੇਖੋ ਨਾ ਕਿੰਨੀ ਇੱਥੋਂ ਬਗਲ ਦਾ ਪਰ ਸ਼ੁਰੂ ਹੋਇਆ ਇੱਥੋਂ ਮਾਸ਼ਾਅੱਲਾ 8 ਇੰਚ ਦੀ ਬਗਲ ਹੈ ਇਹਦੀ ਔਰ ਜਦੋਂ ਬੰਦ ਹੁੰਦਾ ਪਰ ਤਾਂ ਉਹ ਚਲੇ ਜਾਂਦਾ ਚੌਥੇ ਪਰ ਤੱਕ ਔਰ ਇਹਦੀਆਂ ਮਾਸ਼ਾਅੱਲਾ ਲੱਤਾਂ ਦੇਖੋ ਇਹਦੀ ਸ਼ਕਲ ਵੀ ਦਿਖਾਓ ਜੈਨ ਭਾਈ ਇਹ ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਨਾ ਪਿਕਚਰ ਵੀ ਬਣ ਜਾਏਗੀ ਪਿਕਚਰ ਦਾ ਕਲਿੱਕ ਬਣ ਪਿਕਚਰ ਕਿੱਥੋਂ ਬਣ ਗਈ ਪਿਕਚਰ ਔਰ ਨਾ ਸਰ ਸਭ ਇਹਦੀਆਂ ਅੱਖਾਂ ਦੇ ਵਿੱਚ ਨਾ ਇੱਕ ਅਜੀਬ ਕਿਸਮ ਦੀ ਲਾਈਟ ਆ ਮੈਂ ਤੁਹਾਨੂੰ ਦਿਖਾਉਣਾ ਕਰੋ ਜ਼ਰਾ ਇਹਨੂੰ ਕਲੋਜ਼ ਇੱਕ ਮਿੰਟ ਫਲੈਸ਼ ਲਾਈਟ ਬੰਦ ਕਰੋ ਜ਼ਰਾ ਇਹ ਹੁਣ ਤੁਹਾਨੂੰ ਨਜ਼ਰ ਆ ਰਹੀ ਹੈ ਜ਼ਿੰਦਾਬਾਦ ਜਾਂ ਜ਼ਰਾ ਕਲੋਜ਼ ਕਰੋ ਇਹ ਦੇਖੋ ਇਹ ਅੱਖ ਦੇ ਥੱਲੇ ਨਾ ਇੱਕ ਅਜੀਬ ਕਿਸਮ ਦੀ ਆਪਣੀ ਹੀ ਲਾਈਟ ਹੈ ਇਹਦੇ ਅੰਦਰ ਕਿਉਂ ਜੀ ਫੋਨ ਲੈ ਆਓ ਮਾਸ਼ਾਅੱਲਾ ਕਿੱਥੇ ਰਹਿ ਗਿਆ ਆ ਰਿਹਾ ਬੜਾ ਅੱਛਾ ਦਾਣਾ ਖਾਧਾ ਹੋਇਆ ਰੱਜ ਕੇ ਖਾਧਾ ਦਾਣਾ ਇਹ ਮਾਸ਼ਾਅੱਲਾ ਫੋਨ ਆ ਜਾ ਯਾਰ ਜੀ ਦੋਸਤੋ ਮੈਂ ਅੱਜ ਦੀ ਇੱਕ ਟਿਪ ਤੁਹਾਨੂੰ ਦੇ ਦਵਾਂ ਇਹ ਨਾ ਕਹਿਣਾ ਅੱਜ ਟਿਪ ਨਹੀਂ ਲੱਗੀ ਤੁਹਾਨੂੰ 1 2 3 4 5 6 ਇਹ ਬ੍ਰੀਡਰ ਕਬੂਤਰਾਂ ਦੇ ਪਰ ਨੇ ਇਹ ਦੇਖ ਲਓ 1 2 3 4 5 6 ਇਹ 6 ਪਰ ਬ੍ਰੀਡਰ ਕਬੂਤਰਾਂ ਦੇ ਨੇ ਆਪ ਸਾਹਿਬ ਕਬੂਤਰ ਦਾ ਰਿਜ਼ਲਟ ਵੀ ਕੁਛ ਥੋੜ੍ਹਾ ਬਹੁਤਾ ਅਗਰ ਦੋਸਤਾਂ ਨੂੰ ਦੱਸ ਦਿਓ ਜ਼ੈਨ ਭਾਈ ਇਹ ਤਾਂ ਬਹੁਤ ਹੀ ਅੱਛਾ ਰਿਜ਼ਲਟ ਹੈ ਲਾਈਟ ਚਲਾਉਣੀ ਤਾਂ ਚਲਾ ਲਓ ਫਲੈਸ਼ ਲਾਈਟ ਬਹੁਤ ਅੱਛਾ ਇਹਦਾ ਜਿਹੜਾ ਨਾ ਰਿਜ਼ਲਟ ਹੈ ਪਰ ਇਹ ਵੀ ਮੇਰਾ ਬੜਾ ਹੀ ਪਿਆਰ ਵਾਲਾ ਕਬੂਤਰ ਹੈ ਬੜਾ ਪਿਆਰ ਇਹਦਾ ਬਾਗ ਕਿਹੜਾ ਜੀ ਵਾਹ ਕਹਿੰਦੇ ਨਾ ਥਾ ਜਿਸ ਦਾ ਇੰਤਜ਼ਾਰ ਉਹ ਸ਼ਾਕਾਰ ਆ ਗਿਆ ਇਹ ਸ਼ਾਕਾਰ ਕਬੂਤਰ ਨੇ ਵਾਹ ਪਿਓ ਤਾਂ ਪਿਓ ਹੈ ਮਾਸ਼ਾਅੱਲਾ ਇਹ ਕਿਹੜਾ ਕਬੂਤਰ ਆ ਸਰ ਇਹ ਵੀ ਫਕੀਰ ਕੋਲ ਹੈ ਜੀ ਇਹ ਓਰੀਜਨਲ ਓਰੀਜਨਲ ਬਗੈਰ ਕ੍ਰਾਸ ਤੋਂ ਕੋਈ ਕ੍ਰਾਸ ਨਹੀਂ ਅੱਛਾ ਜੀ ਮਾਸ਼ਾਅੱਲਾ ਅਬ ਸਭ ਇਹਦੀ ਵੀ ਅੱਖ ਦੇ ਵਿੱਚੋਂ ਜੀ ਬ੍ਰਾਈਟਨੈਸ ਹੈ ਇਹਨੂੰ ਜ਼ਰਾ ਕਲੋਜ਼ ਕਰੋ ਸਰ ਅੱਖ ਨੂੰ ਮੇਰਾ ਨਹੀਂ ਖਿਆਲ ਇਹ ਤੋਂ ਅੱਗੇ ਕੋਈ ਰਿਜ਼ਲਟ ਆਏਗਾ ਜਾਂ ਇੰਨਾ ਕਲੋਜ਼ ਕੁਝ ਆਏਗਾ ਰਿਜ਼ਲਟ ਬਹੁਤ ਅੱਛਾ ਆ ਰਿਹਾ ਹੈ ਨਾ ਹਾਂਜੀ ਹਾਂਜੀ ਉਹ ਸਾਰੀ ਆਪ ਸਾਹਿਬ ਦੀ ਮਿਹਰਬਾਨੀ ਹੈ ਜੀ ਬਹੁਤ ਗਰਮ ਗਰਮ ਬਹੁਤ ਇੰਤਜ਼ਾਰ ਕਰ ਪਰ ਆ ਜਿਹੜੇ ਸਾਡੇ ਨਾਲ 200 ਬੰਦਾ ਲਾਇਆ ਹੋਇਆ ਇਹਦਾ ਕੀ ਕਰੀਏ ਫਿਰ ਆਪ ਸਾਹਿਬ ਦਾ 5 ਲੱਖ ਲੱਗ ਗਿਆ ਨਾ ਤੂੰ ਹਟ ਜਾ ਉਹ ਕੋਈ ਗੱਲ ਨਹੀਂ ਲਓ ਜੀ ਕੁੰਦਾ ਵੀ ਦੇਖੋ ਮਾਸ਼ਾਅੱਲਾ ਬਗਲ ਵੀ ਦੇਖੋ ਰੰਗ ਵੀ ਦੇਖੋ ਔਰ ਇੰਨਾ ਰੇਸ਼ਮ ਕਬੂਤਰ ਇੰਨਾ ਪ੍ਰੇਲ ਔਰ ਇੰਨਾ ਲਾਈਟ ਵੇਟ ਕਬੂਤਰ ਮਜ਼ਾ ਆ ਗਿਆ ਹੱਥ ਫੜ ਕੇ ਕਰਾਚੀ ਦੇ ਇੱਕ ਉਸਤਾਦ ਨੇ ਉਹਨਾਂ ਦੇ ਕਬੂਤਰ ਨੇ ਫਕੀਰ ਨਾਮ ਸੀ ਉਹਨਾਂ ਦਾ
ਲਓ ਜੀ ਮਾਸ਼ਾਅੱਲਾ ਮਾਸ਼ਾਅੱਲਾ ਇਹਦੀ ਕੋਈ ਧੀ ਦਾ ਪੱਠੀ ਕੋਈ ਇਹਦੇ ਵਰਗੀ ਕੋਈ ਹੋਵੇ ਉਹਦਾ ਸ਼ੌਕ ਕਰਾਓ ਐਡਮਿਨ ਸਾਹਿਬ ਅਗਰ ਹੈ ਪੱਠੀ ਜ਼ਰੂਰ ਹੈ ਪਰ ਉਹ ਸ਼ਕਲ ਉਹਦੀ ਥੋੜ੍ਹਾ ਥੋੜ੍ਹੀ ਜਿਹੀ ਮਾਂ ਤੇ ਚਲੀ ਗਈ ਤੁਹਾਨੂੰ ਦਿਖਾ ਦਿੰਦੇ ਚਮਕ ਦਿਖਾਵਾ ਅਸਲ ਜੇ ਟਾਈਮ ਰਾਤ ਦਾ ਲਾਈਟ ਆਨ ਕਰ ਲਓ ਫਲੈਸ਼ ਲਾਈਟ ਦਿਨੇ ਜਿਹੜਾ ਨਾ ਇੰਨੇ ਜ਼ਰਾ ਤੇ ਮੈਂ ਵੀ ਨਹੀਂ ਕਦੀ ਦੇਖੇ ਜ਼ੈਨ ਭਾਈ ਮਾਸ਼ਾਅੱਲਾ 201 ਬੰਦਾ ਲਾਈਵ ਹੈ ਸਾਡੇ ਨਾਲ ਦੇਖੋ ਆਪ ਸਭ ਆਪਣੀ ਉਹ ਨਸਲੀ ਤਕਾਜ਼ੇ ਦੀ ਉਹ ਗੱਲ ਨਹੀਂ ਛੱਡ ਰਹੇ 1-2-3 ਬੜੀ ਅੱਛੀ ਲੰਬਾਈ ਚੜਾਈ ਹੈ ਕਬੂਤਰ ਕੋ ਲਓ ਸਰ ਲੋ ਖਾਨੇ ਛੱਡ ਕਿਹੜਾ ਸਰ ਵਾਹ ਲਓ ਜੀ ਮੈਂ ਦੋਸਤਾਂ ਨੂੰ ਜਿਹੜਾ ਨਾ ਐਂਡ ਐਂਡ ਤਾਂ ਮੈਨੂੰ ਨਹੀਂ ਪਤਾ ਲੇਕਿਨ ਇਸ ਤੋਂ ਚੰਗੇ ਪਾਰ ਮੇਰਾ ਨਹੀਂ ਖਿਆਲ ਕਿਸੇ ਦੋਸਤ ਦੇ ਇਸ ਤੋਂ ਉੱਤੇ ਕੋਈ ਨਿਕਲਣਗੇ ਜਿੱਦਾਂ ਦਾ ਇਸ ਕਬੂਤਰ ਨੂੰ ਕੁੰਦਾ ਲੱਗਾ ਇਹ ਕੁੰਦਾ ਜੇ ਤੁਸੀਂ ਲਾਈਟ ਬੰਦ ਕਰ ਦਿਓ ਇਹ ਉਹ ਕੁੰਦਾ ਜੇ ਜਿਹਨੂੰ ਜਿੰਨੇ ਸਕਰੀਨਸ਼ੋਟ ਲੈਣੇ ਲੈ ਲਓ ਮੈਨੂੰ ਵੀ ਭੇਜੋ ਆਪ ਵੀ ਲਓ ਔਰ ਇਹਨੂੰ 20 ਦੇ 20 ਪਰ ਚੰਗੇ ਲੱਗੇ ਨੇ ਔਰ ਇਹ ਚਰਖ ਪਰ ਹੈ ਇਹਨੂੰ ਚਰਖ ਪਰ ਕਹਿੰਦੇ ਆ ਜਿਹੜਾ ਇਸ ਕਬੂਤਰ ਨੂੰ ਲੱਗਾ ਔਰ ਮੇਰਾ ਖਿਆਲ ਹੈ 20 ਬੱਚੇ ਕੱਢੇ ਤੇ 20 ਦੇ 20 ਸ਼ਾਮ ਤੱਕ ਉੜਨਗੇ ਔਰ ਜਿਹੜਾ ਕੱਟ ਕੇ ਜੋੜੇ ਲਾਓਗੇ ਉਹ 100% ਅੱਗੇ ਬੱਚੇ ਵੀ ਉੜਾਏਗਾ ਮਾਤੀ ਵੀ ਲੈ ਕੇ ਔਰ ਮਹਾਬ ਸਾਹਿਬ ਨੇ ਜੋੜਾ ਲਾਇਆ ਜੋੜਾ ਹੀ ਤੁਹਾਨੂੰ ਦਿਖਾ ਦਿੰਦੇ ਆ ਪਹਿਲੇ ਇਹਦਾ ਸ਼ੌਕ ਕਰਾ ਦਿਓ ਫਿਰ ਤੁਹਾਨੂੰ ਇਹਦਾ ਬਾਹਰ ਦੇ 5 ਪਰ ਦਿਖਾਓ ਜੀ ਅਸਲ ਸਭ ਤੋਂ ਵੱਡੀ ਗੱਲ ਪਤਾ ਕੀ ਐਡਮਿਨ ਸਾਹਿਬ ਥੋੜਾ ਜਿਹਾ ਪਿੱਛੇ ਕਰੋ ਪਰ ਹੋਰ ਪਿੱਛੇ ਕਰੋ ਇੱਥੇ ਜਿੱਥੇ ਜੜ ਸਟਾਰਟ ਹੁੰਦੀ ਪਰਾਂ ਦੀ ਉੱਥੇ ਆ ਜਾ ਇੰਨਾ ਤੁਸੀਂ ਇਹ ਦੇਖੋ ਕਿ ਇੱਥੋਂ ਇਸ ਜਗ੍ਹਾ ਤੋਂ ਇਹ ਕੁੰਦਾ ਸਟਾਰਟ ਹੋਇਆ ਔਰ ਇਹ ਹਾਈਟ ਇਹਦੀ ਗਈ ਤਕਰੀਬਨ ਕੋਈ ਫੁੱਟ ਦੇ ਕਰੀਬ ਕਰੀਬ ਠੀਕ ਹੈ 2 ਇੰਚ ਘੱਟ ਹੋਣਗੇ ਲੇਕਿਨ ਆ ਜਿਹੜੇ ਬਾਹਰ ਦੇ 5 ਪਰ ਨੇ ਨਾ ਦੇਖੋ ਮੈਂ ਇਹ ਸਾਰੇ ਹੱਥ ਛੱਡ ਦੇਣਾ ਆਹ ਦੇਖੋ ਬਾਹਰ ਦੇ 5 ਪਰ ਜਿਹੜੇ ਨੇ ਉਹਦੇ ਪੈਕ ਨੇ ਬਿਲਕੁਲ ਹਾਂਜੀ ਔਰ ਜਿਸ ਬੰਦੇ ਦੇ ਕੋਲ ਇਸ ਟਾਈਪ ਦੇ ਕਬੂਤਰ ਹੋਣ ਜਿਨ੍ਹਾਂ ਦੇ ਬਾਹਰ ਦੇ 5 ਪਰ ਇੰਝ ਕਰਕੇ ਇੱਕ ਗੁੱਛਾ ਲੱਗਦੇ ਹੋਣ ਇੱਕ ਤਹਿ ਲੱਗਦੇ ਹੋਣ ਇਹ ਅਣਥੱਕ ਕਬੂਤਰਾਂ ਦੀ ਨਿਸ਼ਾਨੀ ਆ ਦੇਖ ਰਹੇ ਹੋ ਤੁਸੀਂ ਬਾਹਰ ਦੇ ਜਿਹੜੇ ਕਾਲੇ 5 ਪਰ ਨੇ ਉਹ ਨਜ਼ਰ ਹੀ ਨਹੀਂ ਆ ਰਹੇ ਥੱਲੋ ਤੀਲੀਆਂ ਇਹਨੂੰ ਅਸੀਂ ਲੌਕ ਕਹਿੰਦੇ ਲੌਕ ਆਹ ਦੇਖੋ ਇਹ ਲੌਕ ਹੋਏ ਨੇ ਸਾਰੇ ਪਰ ਅੰਦਰਲੇ ਵੀ ਸਾਰੇ ਲੌਕ ਹੋਏ ਨੇ ਬਗਲਾਂ ਵੀ ਲੌਕ ਹੋਈਆਂ ਨੇ ਔਰ ਮੇਰਾ ਆਪ ਸਾਹਿਬ ਇਹਨੂੰ ਕੀ ਕਹਿੰਦੇ ਫਕੀਰ ਗੁੱਲ ਹੈ ਵੀ ਹਾਂਜੀ ਇਹ ਪ੍ਰੋਫੈਸਰ ਸਾਹਿਬ ਦੇ ਦਿੱਤੇ ਪਰਿੰਦੇ ਨੇ ਅਤੇ ਮੇਰਾ ਜਿਹਦਾ ਖਿਆਲ ਹੈ ਫਕੀਰ ਗੁੱਲ ਅਤੇ ਲਾਲ ਪਰੀ ਕ੍ਰੋਸ ਹੈ ਲਾਲ ਪਰੀ ਅਤੇ ਫਕੀਰ ਗੁੱਲ ਜੀ ਸਰ ਦੇਖੋ ਇਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਆਪਣੇ ਹੀ ਅੰਦਰ ਲਾਈਟ ਨਜ਼ਰ ਆ ਰਹੀ ਹੋਣੀ ਸਾਰੇ ਦੋਸਤਾਂ ਨੂੰ ਲਾਈਟ ਚਲਾਓ ਸਭ ਹੁਣ ਇਹਦੀਆਂ ਅੱਖਾਂ ਦਾ ਸ਼ੌਕ ਕਰਾਓ ਕਲੋਜ਼ ਕਰਕੇ ਲੋਰ ਫਾਨ ਸਾਹਿਬ ਸਾਈਜ਼ ਇਹਦਾ ਠੀਕ ਹੈ ਮੈਂ ਕਹਿੰਦਾ ਜੀ 40 ਨੰਬਰ ਠੱਲ ਪਈ ਹੈ ਜਿਹਨੇ ਵੀ ਆ ਕੇ ਫੜਨਾ ਇਹਨੂੰ ਫੜ ਲਿਓ ਇਹ ਮਾਦਾ ਲਗਾਈਏ ਜੀ ਇਹਦੇ ਨਾਲ ਵਾਹ ਜੀ ਯਾਰ ਕਿਆ ਕੁੰਦਾ ਤੁਸੀਂ ਮਤਲਬ ਜੋੜਾ ਬੜਾ ਲਾਇਆ ਬੈਲੈਂਸ ਨਾ ਇੱਕ ਤਾਂ ਉਹਦੇ ਸਾਈਜ਼ ਨੂੰ ਮੇਨਟੇਨ ਕੀਤਾ ਉਸੇ ਨੰਬਰ ਦੇ ਉੱਤੇ ਪਰਾਂ ਦੀ ਉਹਨੂੰ ਐਸੀ ਬਾਦਸ਼ਾਹ ਕਬੂਤਰੀ ਦਿੱਤੀ ਹੈ ਕਿ ਮਤਲਬ ਜਿਹੜਾ ਨਾ ਐਂਡ ਕਰ ਦਿੱਤਾ ਜਿਹਨੂੰ ਦੂਜੇ ਲਫ਼ਜ਼ਾਂ 'ਚ ਕਹੀਦਾ ਕਨਫਰਮ ਪਰਵਾਜ਼ੀ ਕਬੂਤਰੀ ਹੈ ਵੀ ਔਰ ਇੰਨੀ ਅੱਛੀ ਸ਼ੇਪ ਹੈ ਨਿੱਕੀ ਜਿਹੀ ਹੈ ਲੇਕਿਨ ਹੈ ਕਮਾਲ ਦੀ ਦੇਖ ਲਓ ਦਾਣਾ ਕਿੰਨਾ ਖਾਧਾ ਬਰੀਡਰ ਕਬੂਤਰ ਨੇ ਔਰ ਇੰਨੀ ਲਚਕਦਾਰ ਕਬੂਤਰੀ ਹੈ ਨਾ ਇੰਨੀ ਲਚਕ ਕਿ ਅੱਜ ਬੈਠੇ ਨਾ ਸ਼ਾਮ ਨੂੰ 5 ਵਜੇ ਅਤੇ
ਹੇਠ ਉੱਤੇ ਪੰਜ ਪਰਵਾਦਾਂ ਪੰਜ ਵਜੇ ਤੋਂ ਪਾਰ ਦੀਆਂ ਦੇ ਸਕਦੀ ਹੈ। ਇੰਨੀ ਆਲਾ ਕਬੂਤਰੀ ਹਾਸਾ ਕੀ ਬੱਚੇ ਬੁੱਚੇ ਡਾਏ ਇਹਨਾਂ ਦੇ ਭੈਣ ਭਰਾ ਕੋਈ ਬਹੁਤ ਅੱਛੇ ਸਹਿਣ ਭਾਈ 90% ਤੁਸੀਂ ਦੱਸਤਾ ਮੈਨੂੰ ਲੋੜ ਹੀ ਨਹੀਂ ਦੱਸਣ ਦੀ ਲੋ ਜੀ ਦੋਸਤੋ ਸ਼ੌਕ ਹੁਣ ਤੁਹਾਨੂੰ ਕਰਾਉਣਗੇ ਸ਼ਾਨੀ ਭਾਈ ਔਰ ਦੂਜੇ ਜਿਹੜੇ ਦੋਸਤ ਆ ਥੋੜੀ ਜਿਹੀ ਮੱਛੀ ਗਰਮ ਗਰਮ ਆ ਸੀ ਉਹ ਖਾ ਲਈਏ ਤੇ ਤੁਸੀਂ ਖਾਣੀ ਹੈ ਤੇ ਆ ਜਾਓ ਮਾਸ਼ਾਅੱਲਾ ਮਛਲੀ ਹੈ ਔਰ ਕੋਰਮਾ ਬਿਰਿਆਨੀ ਹੈ ਔਰ ਸੈਲਡ ਹੈ ਮਾਸ਼ਾਅੱਲਾ ਔਰ ਇੱਧਰ ਚਿਕਨ ਟਿੱਕਾ ਚਿਕਨ ਪਕੌੜਾ ਮਾਸ਼ਾਅੱਲਾ ਬਹੁਤ ਅੱਛਾ ਆਪ ਸਭ ਨੇ ਅਰੇਂਜਮੈਂਟ ਕੀਤਾ ਮਾਸ਼ਾਅੱਲਾ ਔਰ ਜੀ ਸ਼ਾਨੀ ਬਿਲਕੁਲ ਰਾਣਾ ਪੈ ਰਿਹਾ ਜਿਸ ਤਰ੍ਹਾਂ ਮੈਂ ਦਿਖਾਇਆ ਜੀ ਪਰਿੰਦਿਆਂ ਦੀ ਐਕਟਿਵਨੈਸ ਤੁਸੀਂ ਦੇਖ ਸਕਦੇ ਹੋ ਸ਼ਾਨੀ ਭਾਈ ਉਧਰ ਜ਼ਰਾ ਦਾਣੇ ਨੂੰ ਪੈਂਦੇ ਦਿਖਾਓ ਨਾ ਮਾਸ਼ਾਅੱਲਾ ਅੱਲਾਹ ਤਾਲਾ ਇਹਨਾਂ ਪਰਿੰਦਿਆਂ ਦੀ ਸਿਹਤ ਤੰਦਰੁਸਤੀ ਰੱਖੇ ਔਰ ਹਾਫਿਜ਼ ਸਾਹਿਬ ਮਾਸ਼ਾਅੱਲਾ ਜੋ ਕਹਿ ਰਹੇ ਨੇ ਉਹ ਕਰਕੇ ਦਿਖਾ ਰਹੇ ਨੇ ਬਹੁਤ ਅੱਛਾ ਇੰਤਜ਼ਾਮ ਆ ਬੜਾ ਜ਼ਬਰਦਸਤ ਸਿਸਟਮ ਕੀਤਾ ਉਹਨਾਂ ਨੇ ਔਰ ਮਜ਼ਾ ਆਇਆ ਦੇਖੋ ਕਬੂਤਰਾਂ ਦੀ ਫਿੱਟ ਸ਼ਾਨੀ ਭਾਈ ਦੁਬਾਰਾ ਖੋਲ੍ਹ ਕੇ ਸਾਰੇ ਕਬੂਤਰ ਦੁਆਰਾ ਫਿੱਟੇ ਤੌਰ 'ਤੇ ਵੀ ਦਿਖਾਓ ਸਵਾਲ ਇਹੀ ਸੀ ਮੇਰਾ ਵੀ ਕਿ ਪਾਣੀ ਕਿੰਨਾ ਟਾਈਮ ਨੂੰ ਪਾਣੀ ਪਏ ਅਮਰ ਖਾਨ ਸਾਹਿਬ ਤੁਸੀਂ ਥੋੜ੍ਹੀ ਦੇਰ ਵੇਟ ਕਰੋ ਮੈਂ ਤੁਹਾਨੂੰ ਖੁਦ ਕਾਲ ਕਰਦਾ ਦੋਸਤ ਨੇ ਜੀ ਬੜੇ ਪਿਆਰੇ ਮਾਸ਼ਾਅੱਲਾ ਡੀ ਐੱਸ ਪੀ ਨੇ ਅਮਰ ਖਾਨ ਸਾਹਿਬ ਇੱਥੇ ਫੈਸਲਾਬਾਦ ਹੀ ਨੇ ਸਾਡੇ ਕੋਲ ਸਪੈਸ਼ਲ ਬ੍ਰਾਂਚ ਦੇ ਵਿੱਚ ਵੀ ਰਹੇ ਨੇ ਔਰ ਗੁਲਾਮਾਬਾਦ ਵੀ ਪੁਆਇੰਟ ਰਹੇ ਨੇ ਅੱਜ ਕੱਲ੍ਹ ਮੇਰੇ ਖਿਆਲ ਡੀ ਐੱਸ ਪੀ ਸਿਵਲ ਲਾਇਨ ਨੇ ਅਤੇ ਮੇਰੇ ਬੜੇ ਪਿਆਰ ਵਾਲੇ ਦੋਸਤ ਨੇ ਸ਼ੌਕੀਨ ਭਾਈ ਨੇ ਅਤੇ ਖਾਨ ਸਾਹਿਬ ਥੋੜ੍ਹਾ ਜਿਹਾ ਟਾਈਮ ਦਿਓ ਬਸ ਥੋੜ੍ਹਾ ਜਿਹਾ ਲੰਗਰ ਕਰਕੇ ਤੁਹਾਨੂੰ ਮੈਂ ਕਰਾਂ ਲੱਗ ਗਿਆ ਤੇ ਉਹ ਬਸ ਬਸ ਦਿਓ ਉੱਧਰ ਵੀ ਦਿਓ ਸਾਰਿਆਂ ਨੂੰ ਅਰਫਾਨ ਲੈ ਜਾਓ ਯਾਰ ਦਿਓ ਸਾਰੇ ਬਿਸਮਿਲਾ ਕਰੋ ਜੀ ਸਾਰੇ ਦੋਸਤ ਯਾਰ
ਹੈਲੋ ਦਹੀਂ ਵੀ ਆ ਜੀ ਬੋਲੀ ਨਾ ਨੀ ਮਾਰਨਾ ਖਾ ਖਾ ਮਾਰਨਾ ਹੈਲੋ ਸਾਥ ਲੈ ਯਾਰ ਪਿੱਛੇ ਉਹ ਉਹਨਾਂ ਨੂੰ ਵੀ ਦਿਓ ਬਹੁਤ ਇੰਤਜ਼ਾਮ ਕੀਤਾ ਹੋਇਆ ਬਸ ਸਾਡੇ ਪਿਆਰਾ ਦੋਸਤੇ ਦੀ ਵਾਸਤੇ ਇਸ ਵਾਸਤੇ ਜਦੋਂ ਸਾਰੇ ਇਕੱਠੇ ਹੋ ਜਾਂਦੇ ਸ਼ੁਗਰ ਮੇਲਾ ਹੋ ਜਾਏ ਪਾਤ ਭਾਈ ਫਿਸ਼ ਗੋਲੀ ਲੈਣੀ ਖਾ ਖਾ ਮਾਰਨਾ ਖਾ ਖਾ ਕੇ ਮਾਰਨਾ ਜੋ ਲੋਕ ਆਪਣੇ ਕਬੂਤਰ ਕੋ ਪਹਿਲੇ ਪਾਣੀ ਦੇ ਖੁਸ਼ ਕਰ ਲਏ ਨਾ ਕਿ ਅਕਸਰ ਕਬੂਤਰ ਫਿਰ ਬਾਅਦ ਮੈਂ ਸਰਦੀ ਦਾ ਸ਼ਿਕਾਰ ਹੋ ਜਾਂਦਾ ਪੂਰੀ ਤਰ੍ਹਾਂ ਕਬੂਤਰ ਕੇ ਅੰਦਰ ਫਿਰ ਨਮੀ ਖਤਮ ਹੋ ਜਾਣੀ ਹੈ ਨਾ ਕਬੂਤਰ ਦਾ ਬਿਮਾਰ ਹੋਣਾ ਬਹੁਤ ਵੱਡੀ ਲੋ ਜੀ ਮਾਸ਼ਾਅੱਲਾ 90-91 ਵਾਚਿੰਗ ਵਿਊ ਹਲੇ ਵੀ ਨੇ ਜੀ ਦੋਸਤੋ ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਨੇ ਆਪਣਾ ਕੀਮਤੀ ਟਾਈਮ ਸਾਨੂੰ ਦਿੱਤਾ ਦੁਬਾਰਾ ਮੁਲਾਕਾਤ ਹੋਏਗੀ ਇਨਸ਼ਾਅੱਲਾ ਅੱਲਾ ਹਾਫਿਜ਼